हेलो फ्रेंड्स, वेलकम टू माय चैनल जिसका नाम है सिमरन पंजाबी। चैनल में खास तौर पर पंजाबी के स्टूडेंट लिए बनाया जो एंटी एग्जाम की तैयारी कर रहे हैं, तो इतने आगे अपने एग्जाम की तैयारी कर सकते हैं। डिफरेंट टाइप इनफॉर्मेशन प्रोवाइड करवा रही है जो तुम्हारे एग्जाम वास्ते जरूरी है। चैनल को सब्सक्राइब जरूर कर लो, नाल बेल आइकन जरूर दबा लो ताकि तुम्हें नोटिफिकेशन मिलती रहे। नाल लाइक जरूर करो, वीडियोस को शेयर करो, कमेंट करके दसो किस तरह के लगते पे ने। एंड जेडे जेडे स्टूडेंट एग्जाम की तैयारी कर रहे हैं या फिर पोस्ट जी निकलिया ने उसकी तैयारी कर रहे हैं, वो भी इतों ही तैयारी कर सकते हैं, क्योंकि जिन्हें भी टॉपिक है सारे तुम इतने डिटेल्स वाइज जड़े वो मिल जाएंगे। अज का जो टॉपिक है गए साढ़े को दो तीन टॉपिक जड़े है वह भी मैं पढ़ाने ने विच, एंड इस तो इलावा जरा दूसरा टॉपिक होएगा वह भी पढ़ावगी। पहलो असी रस सिद्धांत से एक छोटा जहा टॉपिक है पछमी सोह शास्त्र जरा है वा केंद्र किस तरीके आपस के रिलेशन है। रस के इस स्वरूप का जदों आधुनिक पछमी सोह शास्त्र विच मिलते सोहज अनुभव के स्वरूप के नाल मुकाबला करते हाँ तो इस विच काफ़ी सांझ जड़ी हैगी सानू नज़र आती है। रस तो सानू की होंगी एक संतुष्टि मिलती है, आनंद मिलता है, तो सोहज जड़ा है वा वह भी इसे चीज़ के आता है। सोहज के होंगे वा कि सुख मिलता है वा आनंद मिलता है वा, सो इस तरीके दे नाल दोनों दे विच काफ़ी जड़ी कहिंदे सांझ सानू नज़र आउंदी है। आधुनिक पछमी सोह शास्त्र दीआं दो प्रमुख परंपरावां हैगीआं ने, एक रूपवादी ते एक प्रकृतिवादी। सोह चिंतकां दी प्रतिनिधता करदीआं ने। रूपवादी व्याख्याकारां विचों कांत दे कला अनुभव नूं प्रत्यक्ष जीवन अनुभव नालों वखरा मन्निया है, जानी कि उन्हें कहा है कि जिहड़ा कला दा अनुभव हुंदा है वह आम नॉर्मल जिहड़ा जीवन दे विच जो अनुभव हुंदा है उस तो उन्हें वखरा मन्निया है। कई जिवें कहिंदे कि ना कि जिन्हां नूं जिन्ना अनुभव होएगा उन्हां दी कला दे विच वह चीज़ां जिहड़ियां दिखदियां ने, ठीक है। अते रस दे भारतीय संकल्प वांगू ही सोहज नूं की कहवा प्रयोजनहीन प्रयोजनता दस्या है, मतलब कि जिहड़ा रस दे भारतीय संकल्प वांगू ही सोहज नूं की गवी प्रयोजनहीन उन्होंने इत्थे दस्या है सी। सो इह वाला अगर टॉपिक पॉइंट आ भी सकदा है गवा किते ना किते, क्योंकि विचों विच उह चीज़ां बनदे ने कि किन्ने कहा हैगा सी कि सोहज नूं प्रयोजनहीन, ते उह जिहड़ा गा साडे कोल कांत आ जांदे ने। इस तरह जिहड़े हैगे सी क्लाइव बैल जिहड़े ने ते नाल दे नाल रोजर फ्राई ने भी सार्थक रूप दा संकल्प दे के कला अनुभव नूं जीवन अनुभव तो विलक्खण दस्या है। सो मेन इस पैरे दे विच की दस्या हैगा वा चीज़ उन्होंने दसी है कि जिहड़ी कला हुंदी है उस दे विच जिहड़ा अनुभव हुंदा है उह जीवन दे विच जो तुहानूं अनुभव हुंदा है उस तो थोड़ा जिहा अलग हुंदा है। इस तो अलावा प्रकृतिवादी सॉरी प्रकृतिवादी चिंतकां ने रूपवादियों द्वारा पैदा की गई जिहड़ी कला ते जीवन विचकार खाई नूं घटाया सी, जिहड़े प्रकृतिवादी हैगे सी। इस लहर ना प्रतिनिधित चिंतक जिहड़े हैगे सी साडे कोल रिचर्ड हैगे ने, उन्हां ने मनोविज्ञान नूं आधार बना के दस्या है कि जीवन अनुभव दा निखेड़ करना अर्थहीन है, मतलब उन्हां दोनों नूं निखेड़ना जीवन अनुभव दे आधार ते इह चीज़ जिहड़ी हैगी आ व्यर्थ हैगी आ अर्थहीन है। उस दे अनुभव दा मूल समीकरण योग्यता विच दस्या है ते कहा है कि अनुभव विच मनुखी मन दे जिन्ने वध तो वध मनोवेगा का समीकरण करने की समर्था होएगी वह उन्ना ही मुलमान मनिया जाएगा। कि जीवन दे विच देखो किसी का जिन्हें कहने ना कि अनुभव जिन्ना विशाल होंदा है उन्ना ही वह वधिया होंदा है। सो एक तो इन्होंने ये कहा है सी रिचर ने कि जिहड़ा हैगा वा जीवन दे जीवन अनुभव के आधार पर जिहड़ी तुसीं वखरता करते पे हो पहला तो अर्थहीन हो चुकी है तो वह सही नहीं हैगी। सैकेंड इन्होंने कहा कि जिन्ना अनुभव विशाल होएगा उन्ना ही ये वधिया ते मुलमान मनिया जाएगा। रिचर्ड तो पिछों जिहड़े गए सी जॉन ड्यूई ते जिहड़े गए सी उन्होंने भी जीवन अनुभव ते कान अनुभव का भेद करना जिहड़ा गा सी स्वीकार ना किया, ते इह मन्निया कि कला कित सधारण जीवन विच जिहड़े प्राप्त गुणा नूं वधेरे उचेरिया करती है। जिहड़ी कला हुंदी है तुसीं जिवें अनुभव तुहानूं जो लाइफ दे विच हुंदा है उह जिहड़ा गा उसनूं पकेरा करती है। उन्होंने अनुसार जीवन भिन्न अनुभव का एक निरंतर प्रवाह है। साधारण अनुभव के सोहज अनुभव विच अभिन्नता इसे गल दे विच है कि दोवें इको जीवन के अनुभव के अंग हैं, मतलब दोनों के विच की गवा भिन्नता जिहड़ी हैगी अभिन्नता सॉरी इसे गल दे विच हैगी है कि दोवें जिहड़े गए ने जीवन अनुभव के ही हैगे ने अंग हैं।
बस इना ही इरवे चीज ज्यादातर है सी टॉपिक, बट अगर एवे चीज पढ़नी हैगी है असि ये भी थोड़ा पढ़ लेने हैं। रसदास रूप जेड़ा कहते कि भारतीय आचार्य ने जो बयान किया है गवर रिचर्ड ते ड्यूई वर्गे जेड़े प्रकृतिवादी पछमी सोहज चिंतका दी सोहज अनुभव दी धारणा नालों भिन्न है, ते एह जेड़े आधुनिक पछमी सोहज शास्त्री ने जिवें सुसेन के लैगर दे सोहज अनुभव दे संकल्प दे वधेरे नेड़े हन। मतलब इन्हां दे द्वारा जेड़ा अपना संकल्प पेश किया गया जैसी बाकियां दे नालों वखरा, ये थोड़ा सिमिलर है गाय किसे नाल रिलेटेड सुसैन के लैगर। उन्होंने प्रकृतिवादी ते कलावादी कला सृष्टियां दा खंडन किया अते सोहज अनुभव नूं भारतीय सृष्टि तो रस कह सकते हैं उठाए बिना ही प्रश्नां दी बेईमानी जड़ी हैगी है इन्हां नूं दस्सिया सी। बस मैं इन्ना ही पढ़ाउणा सी, मैं कहा सी छोटा जिहा टॉपिक हैगा है, एक्स्ट्रा पैरा मैं देखा सी, बट मैं ए वाला चीज ही उत्थे दसी सी जीवन अनुभव दे उत्ते, दोनों दे जिहड़े ने इस टॉपिक दे उत्ते उन्हां ने दस्या होया वा। अगे नेक्स्ट आएगा साढ़े को बकोक्ति संप्रदाय दे बारे हुण पढ़ांगे। वकोक्ति संप्रदाय की गवा कहिंदे कवि ते जीवन दा जिहड़ा संबंध हुंदा है ओह नेड़े दा गवा, काव्य दी प्रेरणा ही जीवन दी प्रेरणा है ते जीवन दा सोमा ही काव्य दी की हुंदी है जिंदे जान है। काव्य दा मनोरथ की है, इस दी प्रेरणा की है, इस दी आत्मा की है, मूल की है, आदि सवाल साढ़े भारतीय काव्य शास्त्रियां मूहरे एक अहम मसला जिहड़ा बन के आउंदे। मतलब ए वाले टॉपिक जिहड़े हैगे ने इह काफी ज्यादा जिहड़े उछल के साढ़े सामने जिहड़े आउंदे हन। काव्य दी आत्मा दे प्रसंग विच जिहड़े संस्कृत विद्वानां दे जिहड़े हैगे सी पंज मुख संप्रदाय दा दृष्टिकोण साढ़े को प्रचलित रहे हन, जिवें धुनी हो गया, इस तों इलावा अलंकार हो गया, रस हो गया, वकोक्ति हो गई। इस तरीके दे नाल सानूं पंज आउंदे ने ते इहनां दे विच हर एक दे मतां नूं काव्य दे लक्षणां ही मिथणा है। हर एक ने अपने मत भी दित्ते हुए ने, अपनी पसंद ते किसे ने जे इक पक्ष नूं वधेरे जोर दित्ता है ते दूजे ने उस पक्ष नूं प्रमुखता दित्ती है। मतलब हर एक दी इहदे विच की गया डिफरेंट सोच हैगी है, कोई किसे नूं काव्य दी आत्मा कहिंदा है, कोई किसे नूं काव्य दी आत्मा कहिंदे हैगे ने, ते सब तों कहिंदे प्रमाणिक इस दे विच मन्निया जांदा है साढ़े को रस संप्रदाय। मोढी इस दे हैगे ने भरत मुनि, अलंकार संप्रदाय दंडी ते भामे आएंदे ने, वकोक्ति संप्रदाय दे कुंतक ते आएंदे गए ने, रीति संप्रदाय दे वामन, धुनी संप्रदाय दे मम्मण ते आनंद वर्धन आदि काल दी आत्मा दा बारे जिहड़े हैगे ने इत्थे विचार करदे ने। ਹੁਣ ਇੱਥੇ ਉਹਨਾਂ ਨੇ ਕਿਹਾ ਹੈਗਾ ਵਾ ਵਕੋਕਤੀ ਜਿਹੜੀ ਇੱਥੇ ਦੱਸੀ ਹੋਈ ਹੈ, ਕਹਿੰਦੇ ਇਹਨਾਂ ਦੇ ਵਿੱਚ ਅਸੀਂ ਹੁਣ ਵਿਚਾਰ ਕਰਾਂਗੇ। ਕਿਹਾ ਜਾਂਦਾ ਹੈ ਕਿ ਕਿਸੇ ਗੱਲ ਦਾ ਇੰਨਾ ਮਹੱਤਵ ਨਹੀਂ ਹੁੰਦਾ ਜਿੰਨਾ ਉਸ ਗੱਲ ਨੂੰ ਕਹਿਣ ਦੇ ਢੰਗ ਦਾ ਹੁੰਦਾ ਹੈ। ਹਰ ਆਦਮੀ ਆਪੋ ਆਪਣੀ ਸੂਝ ਅਨੁਸਾਰ ਹੀ ਆਪਣੀ ਗੱਲ ਕਹਿਣ ਦਾ ਯਤਨ ਕਰਦਾ ਹੈ। ਸਧਾਰਨ ਬੰਦਾ ਆਪਣੀ ਉਪਦੇਸ਼ ਸਧਾਰਨ ਤੇ ਸਰਲ ਤੇ ਸਿੱਧੇ ਢੰਗ ਦੇ ਨਾਲ ਕਹੇਗਾ। ਹੁਣ ਦੇਖੋ ਮੋਸਟਲੀ ਆਮ ਨੋਰਮਲ ਗੱਲਬਾਤ ਦੇ ਵਿੱਚ ਅਸੀਂ ਕੋਈ ਵੀ ਗੱਲ ਕਹਿੰਦੇ ਹਾਂ ਤਾਂ ਸਿੰਪਲ ਜੀ ਹੁੰਦੀ ਹੈ, ਠੀਕ ਹੈ। ਪਰੰਤੂ ਜੇ ਇੱਕ ਤਿੱਖਣ ਬੁੱਧੀ ਵਾਲਾ, ਡੂੰਘੀ ਸੂਝ ਵਾਲਾ ਤੇ ਕਾਬਿਲਤੀ ਵਾਲਾ ਬੰਦਾ ਜਿਹੜਾ ਹੈਗਾ ਵਾ ਇਸ ਨੂੰ ਇੱਕ ਵਿਲੱਖਣ ਅੰਦਾਜ਼ ਦੇ ਵਿੱਚ ਪੇਸ਼ ਕਰੇਗਾ। ਹੁਣ ਜੇਕਰ ਕੋਈ ਕੁਝ ਲਿਖਦਾ ਹੈਗਾ ਵਾ, ਠੀਕ ਹੈ, ਇੱਕ ਕਾਵਿ ਲਿਖਦਾ ਹੈਗਾ ਕੋਈ ਕੁਛ, ਜਾਂ ਫਿਰ ਕੋਈ ਵਾਰਤਕ ਲਿਖਦਾ ਹੈਗਾ ਵਾ, ਸੋ ਜਾਂ ਫਿਰ ਸਾਹਿਤਕਾਰ ਕਹਿ ਲਓ ਤੁਸੀਂ, ਉਹਨਾਂ ਦੀ ਜਿਹੜੀ ਗੱਲ ਹੁੰਦੀ ਨਾ ਵੱਖਰੇ ਤਰੀਕੇ ਦੀ ਹੁੰਦੀ ਹੈ, ਠੀਕ ਹੈ, ਆਮ ਨੋਰਮਲ ਗੱਲ ਦੇ ਨਾਲੋਂ। ਕਿਵੇਂ ਸਧਾਰਨ ਮਨੁੱਖ ਪ੍ਰਭਾਵਿਤ ਹੋਣ ਦਾ ਵਰਣਨ ਸਿਰਫ ਸੂਰਜ ਨਿਕਲ ਆਇਆ, ਠੀਕ ਹੈ, ਮਤਲਬ ਜਿਹੜਾ ਨੋਰਮਲ ਬੰਦਾ ਕੀ ਕਹੇਗਾ ਕਿ ਸੂਰਜ ਨਿਕਲ ਆਇਆ, ਵਾਕ ਕਹਿ ਕੇ ਕਰ ਦੇਵੇਗਾ, ਜਦ ਕਿ ਕੋਈ ਇਸ ਗੱਲ ਨੂੰ ਇਸ ਤਰ੍ਹਾਂ ਦੇ ਜਿਹੜੇ ਰਸ ਤੇ ਚਮਤਕਾਰ ਭਰੇ ਕੋਮਲ ਦੇ ਸ਼ਬਦਾਂ ਦੇ ਵਿੱਚ ਕੀ ਗਵਾ ਵਿਅਕਤ ਕਰੇਗਾ। ਸੋ ਇੱਥੇ ਐਗਜ਼ਾਮਪਲ ਦਿੱਤੀ ਸੀ ਕਿ ਨੋਰਮਲ ਬੰਦਾ ਕੀ ਕਹੇਗਾ ਕਿ ਬਈ ਸੂਰਜ ਚੜ੍ਹਾ ਹੈ। ਇਸ ਤੋਂ ਇਲਾਵਾ ਜਿਹੜਾ ਦੂਸਰਾ ਜਿਹੜਾ ਬੰਦਾ ਹੋਏਗਾ ਜਿਹੜਾ ਲਿਖਦਾ ਹੈਗਾ ਵਾ, ਉਹ ਆਪਣੇ ਹੀ ਤਰੀਕੇ ਦੇ ਨਾਲ ਇਸ ਨੂੰ ਕੀ ਗਵਾ ਐਕਸਪਲੇਨ ਕਰੇਗਾ। ਅੱਗੇ ਆਏ ਤਾਂ ਸਾਡੇ ਕੋਲ ਪਰਿਭਾਸ਼ਾ ਦੇ ਬਾਰੇ ਦੱਸਿਆ ਗਿਆ ਹੈਗਾ ਵਾ ਕੀ ਗਾ ਵਕੋਕਤੀ ਦਾ ਮਤਲਬ ਹੁੰਦਾ ਵਾ ਕਿ ਥੋੜੇ ਜਿਹੇ ਵਧੀਆ ਤਰੀਕੇ ਦੇ ਨਾਲ ਗੱਲ ਕਹਿਣੀ, ਠੀਕ ਹੈ। ਹੁਣ ਦੇਖੋ ਕਾਵਿ ਕਾਵਿ ਸ਼ਬਦ ਦੇ ਵਿੱਚ ਵਿਲੱਖਣ ਗੱਲ ਹੁੰਦੀ ਹੈ, ਠੀਕ ਹੈ। ਇੱਥੇ ਸੁਭਾਅ ਉਕਤੀ ਜਾਂ ਸ਼ਾਸਤਰ ਉਕਤੀ ਦਾ ਸਥਾਨ ਨਹੀਂ, ਸਗੋਂ ਇੱਕ ਚਮਤਕਾਰੀ ਰੋਮਾਂਚਕਾਰੀ ਵਿਲੱਖਣ ਅਰਥ ਵਾਲੀ ਉਕਤੀ ਦੀ ਜਿਹੜੀ ਪ੍ਰਧਾਨਤਾ ਇੱਥੇ ਹੁੰਦੀ ਹੈ। ਕਾਵਿ ਵਿੱਚ ਵਿਲੱਖਣਤਾ ਤੇ ਵਕਰਤਾ ਨਾਲ ਇੱਕ ਦਿਲ ਟੰਬਾਊ ਚਮਤਕਾਰ ਪੈਦਾ ਕਰਕੇ ਹਿਰਦੇ ਵਿੱਚ ਅਲੌਕਿਕ ਆਨੰਦ ਉਪਜਾਉ ਦਾ ਕੀ ਹੁੰਦਾ ਵਾ ਇੱਕ ਮੰਤਵ ਹੁੰਦਾ ਹੈ ਕਿ ਜਿਹੜੀ ਕਾਵਿ ਹੁੰਦਾ ਹੈ ਤੁਸੀਂ ਦੇਖੋ ਤਾਂ ਉਸਦੇ ਵਿੱਚ ਕੀ ਹੁੰਦਾ ਵਾ ਨੋਰਮਲ ਉਹਦੇ ਵਿੱਚ ਤੁਸੀਂ ਬੜੇ ਵਧੀਆ ਤਰੀਕੇ ਦੇ ਨਾਲ ਗੱਲਾਂ ਪੜੋਗੇ, ਚਮਤਕਾਰੀ ਢੰਗ ਦੇ ਨਾਲ, ਅਲੌਕਿਕ ਹੋਏਗੀ, ਆਨੰਦ ਦੇਣ ਵਾਲੀ ਹੋਏਗੀ।
इस मंत्र का पूरा पूरा आधार की गवा चमत्कार है। इस दी उपज व्यंगकरण वक्र उक्ति यानी टेढ़े तरीके ना विंगे बोल तो ही जड़ी गया संभव है। इसलिए काव्य च वकोक्ति दा इक की गवा महत्वपूर्ण स्थान है गवा कि नॉर्मल तरीके दी गल नहीं कहनी, थोड़ी जी विलक्षण तरीके दे नाल कहनी। इस दी महत्ता कारण ही संस्कृत समीक्षा प्रणाली विच वकोक्ति संप्रदाय दी स्थापना हुई। संस्थापक जेड़े वकोक्ति जीवतम दे लेखक जेड़े गे सी कुंतक सी। हुण देखो कहिंदे कि इस दा अर्थ की गवा चित्त नूं प्रसन्नता देण वाले सुंदरता टेढ़े काविक अमल वाली जिहड़ी हुंदी है रचना। नॉर्मल इको लाइन दे विच सारा जिन्हां ने परिभाषा दे दित्ती है कि जिहड़ी इहो जिही बोली जां इहो जिहे शब्द जिन्हां नूं सुंदर होण जो ते थोड़े जिहे वधिया तरीके दे नाल कहे गए होण ते मन नूं जिहड़े ने ओह आनंदित करन। ठीक है, सिंपल इन्ना ही पढ़ना है वा, ज्यादा नहीं इहदे विच दसना हैगा ना ही इन्ना इहदे विच बोलना, क्योंकि तुहानूं को ऑलरेडी ये चीजा हैगियां ने, तुसीं पढ़ियां होईयां ने। इहदे विच मैं ओह चीज दसनी हैगी है जिहड़ी कि असीं शॉर्ट दे विच पढ़ ली फटाफट। अगे आइंदा गवा वकोक्ति ते अतिशयोक्ति की हुंदे ने। आचार्य भवमन ने वकोक्ति नूं इक होर शब्द अतिशयोक्ति भी कहा है। साफ पता लगता है कि किसी गल नूं वधा चढ़ा के आखण नूं वक्रता दे गुण वाली मंदा है गवा। इस ने भी आम तौर ते बोलचाल तो वक्री चमत्कारी शैली नूं ही की कहा गवा वकोक्ति कहा है कि गल नूं वधा चढ़ा के कहना अतिशयोक्ति हो गया। अपने प्रसिद्ध ग्रंथ काव्य अलंकार विच ओह अतिशयोक्ति नूं काव्य दा इक जरूरी सुभाव या लक्षण ओह स्वीकार करते हैं। ठीक है, भावें उन्होंने कहा गवा कि ए वाली चीज जड़ी हैगी है एक काव्य अलंकार दे विच उन्होंने इस चीज नूं एक जरूरी गुण स्वीकार किया है ते कहिंदे हन कि वकोक्ति राय किसे डूंगे अर्थ दी कल्पना जड़ी गी है ओह कीती जांदी है ते कोई भी अलंकार इस तो बिना नहीं हो सकदा। कि नॉर्मल तरीके दे गल नाल गल नहीं कहनी हैगी, बई गल नूं वखरे तरीके दे नाल कहना, वधा चढ़ा के कहना अतिशयोक्ति आ गया। ते भामे ने कहा हैगा वा कि इस तो बिना जिहड़ी कविता हैगी आ ओह पूर्ण नहीं हो सकदी, क्योंकि वधिया ही नहीं लगेगी जेकर गल नूं असीं उस तरीके दे नाल नॉर्मल शब्दावली जिहड़ी होगी ओह तां असीं आम पढ़ी तो मतलब उसदा निकलदा ही नहीं, कुछ मजा ही नहीं आंदा हैगा। ता करके उन्होंने कहा है कि ये चीज जरूरी है। यूं वकोक्ति ते अतिशयोक्ति उन्हां लई समान अर्थक शब्द ही जापदे हन, क्योंकि उसे विच भी उन्होंने इहो ही कहा गवा कि वकोक्ति दा मतलब है गवा कि गल नूं वधिया तरीके नाल वधा चढ़ा के कहना, ते इस दे विच भी उन्होंने उसे तरीके नाल मन्निया गवा। आचार्य दंडी जिहड़े हैगे सी उन्हां ने अपने काव्य दर्श दे विच बहुत सुंदर इस दे बारे व्याख्या कीती है कि उन्होंने समुचे कथन नूं दो भागा दे विच वंडिया है। एक आयदा गवा सुभावोक्ति, एक आयदे गिने वकोक्ति। पहले दा संबंध सुभावक दा आम कुदरती बोलचाल दे ढंग दे नाल है जिवें आम नॉर्मल भाषा, ते दूजे दा की है गवा घुमा फिरा के असिद्धे तरीके दे नाल कहना। हुण इस दे विच की साडे कोल अर्थ निकला है, विंगे टेढ़े गल वधा चढ़ा के कहना सिंपल तरीके दे नाल नहीं असिद्धे तरीके दे नाल कहना, ते एक एहो जी शब्दावली यूज करना जिस दे नाल की गवा चमत्कार पैदा होवे या वधिया लगे वो चीज। दूजे शब्दां विच पहले प्रकार दी शैली जिहड़ी वाक शैली ओह हुंदी है जिस विच गल बिना किसे अलंकार तो सीधे या सरल ढंग दे विच आईदी की है। ठीक है, सुभावक्ति सुभावक तौर ते गल कहनी बिना वधाए चढ़ाए ते नॉर्मल अलंकार तो बिना। ते दूजे प्रकार दी शैली अर्थात वकोक्ति विच समुचा अलंकार भंडार जिहड़ा है गवा ओ आ जाता है। इस लई कोई एक अलंकार नहीं रहा सगो समुचा अलंकार शास्त्र जिहड़ा गवा इस दे विच समा जाता है। सो यह भी कह सकते हो वकोक्ति विच अलंकार तरीके दे नाल गल कीती जांदी, सिंपल नॉर्मल तरीके दे नाल नहीं। वकोक्ति विच श्लेष कारण ही सोहज जां सुंदरता जिहड़ी हैगी आ पैदा हुंदी है, ते एक विशेष चमत्कारी ढंग जिहड़ा गवा बन जाता है। अगे आंदा गवा वकोक्ति अते अलंकार दे बारे हुण इत्थे गल कीती गया। कहिंदे वामन ने पहली बारी वकोक्ति नूं इक खास कलंकार दे रूप दे विच की दसी स्वीकार कीता सी। उसने इस नूं अर्थ अलंकार दी श्रेणी दे विच की दसी रखिया सी, क्योंकि ओह मूल रूप विच अलंकारवादी सी, इस करके उन्होंने इस नूं इसे श्रेणी दे विच रखिया सी। ते उन्होंने वकोक्ति नूं काव्य दी आत्मा कदे भी नहीं जिहड़ा गा सी समझिया सी। ठीक है, सो सिंपल उन्होंने की कहा सी इत्थे
ਕਿ ਜਿਹੜਾ ਵਾਮਨ ਸੀ ਉਹਨਾਂ ਨੇ ਪਹਿਲੀ ਵਾਰੀ ਵਕੋਕਤੀ ਨੂੰ ਖਾਸ ਅਲੰਕਾਰ ਦੇ ਰੂਪ ਦੇ ਵਿੱਚ ਸਵੀਕਾਰ ਕੀਤਾ ਸੀ। ਉਹਨਾਂ ਨੇ ਅਗਰ ਜਦੋਂ ਤੁਸੀਂ ਅਲੰਕਾਰ ਪੜ੍ਹਦੇ ਹੋ ਉਸ ਦੇ ਵਿੱਚ ਇਹ ਵੀ ਆਉਂਦਾ ਹੈ, ਉਹਨਾਂ ਨੇ ਇਸਨੂੰ ਅਰਥ ਅਲੰਕਾਰ ਦੀ ਸ਼੍ਰੇਣੀ ਦੇ ਵਿੱਚ ਰੱਖਿਆ ਹੈਗਾ ਵਾ, ਤੇ ਉਹ ਜ਼ਿਆਦਾਤਰ ਕੀ ਗਏ ਸੀ ਵਾਮਨ ਅਲੰਕਾਰ ਵਾਦੀ ਸੀ, ਇਸ ਲਈ ਉਹਨਾਂ ਨੇ ਵਕੋਕਤੀ ਨੂੰ ਕਾਵਿ ਦੀ ਆਤਮਾ ਸਵੀਕਾਰ ਨਹੀਂ ਕੀਤਾ ਸੀ, ਉਹਨਾਂ ਨੇ ਇਸਨੂੰ ਜਸਟ ਅਲੰਕਾਰ ਦੀ ਸ਼੍ਰੇਣੀ ਦੇ ਵਿੱਚ ਹੀ ਰੱਖਿਆ ਸੀ। ਉਸ ਨੇ ਕਾਵਿ ਆਦਰਸ਼ ਸੂਤਰ ਦੇ ਵਿੱਚ ਕਾਵਿ ਅਲੰਕਾਰ ਸੂਤਰ ਵਿੱਚ ਲਿਖਿਆ ਸੀ, ਸਾ ਦ੍ਰਿਸ਼ਯ ਲਕਸ਼ਣਾ ਵਕੋਕਤੀ ਅਰਥਾਤ ਸਾਦ੍ਰਿਸ਼ ਜਾਂ ਸਮਾਨਤਾ ਉੱਤੇ ਆਧਾਰਿਤ ਲਕਸ਼ਣਾ ਹੀ ਵਕੋਕਤੀ ਹੈ। ਲਕਸ਼ਣਾ ਦੇ ਕਈ ਭੇਦਾਂ ਵਿੱਚੋਂ ਇਹ ਭੇਦ ਕੀ ਗਵਾ ਵਕੋਕਤੀ ਹੈ, ਤੇ ਜਿਸ ਦਾ ਆਧਾਰ ਕਿਸੇ ਵੀ ਕਿਸਮ ਦੀ ਕੀ ਗਈ ਹੈ ਸਮਾਨਤਾ ਹੈ। ਵਾਮਨ ਨੇ ਵਧੇਰੇ ਸਪਸ਼ਟ ਨਹੀਂ ਕੀਤਾ ਕਿ ਇਹ ਸਮਾਨਤਾ ਕਿਸ ਗੱਲ ਦੀ ਹੋਵੇ ਤੇ ਕਿਸ ਲਈ ਹੋਵੇ, ਮਤਲਬ ਉਹਨਾਂ ਨੇ ਇੱਥੇ ਕਿਹਾ ਹੈਗਾ ਵਾ ਕਿ ਜਿਹੜਾ ਲਕਸ਼ਣਾ ਅਸੀਂ ਪੜ੍ਹਦੇ ਹਾਂ ਉਹਨਾਂ ਦੇ ਕਈ ਭੇਦਾਂ ਦੇ ਵਿੱਚੋਂ ਇੱਕ ਭੇਦ ਸਾਡੇ ਕੋਲ ਆਇੰਦਾ ਹੈਗਾ ਵਾ ਵਕੋਕਤੀ, ਇਹ ਕਿਹਨੇ ਕਿਹਾ ਸੀ ਵਾਮਨ ਨੇ, ਤੇ ਜਿਸ ਦਾ ਆਧਾਰ ਜਿਹੜਾ ਹੈਗਾ ਵਾ ਕਿਸੇ ਵੀ ਕਿਸਮ ਦੀ ਸਮਾਨਤਾ ਆ ਜਾਂਦੀ ਹੈ। ਬਟ ਇੱਥੇ ਉਹਨਾਂ ਨੇ ਇਹ ਸਪਸ਼ਟ ਨਹੀਂ ਕੀਤਾ ਕਿ ਸਮਾਨਤਾ ਕਿਸ ਪ੍ਰਕਾਰ ਦੀ ਆਉਂਦੀ ਹੈ, ਇਹ ਕਾਰਨ ਹੈ ਕਿ ਉਸ ਦੀ ਗੱਲ ਵਧੇਰੇ ਪ੍ਰਚਲਿਤ ਨਹੀਂ ਹੋ ਸਕੀ, ਤੇ ਤਾਂ ਵੀ ਇਸ ਵਿੱਚ ਇਸ ਨਾਲ ਵਕੋਕਤੀ ਸੰਪਰਦਾ ਲਈ ਪਿੜ ਜਿਹੜਾ ਹੈਗਾ ਵਾ ਇੱਕ ਜ਼ਰੂਰ ਤਿਆਰ ਹੋ ਗਿਆ ਸੀ। ਸੋ ਸਿੰਪਲ ਇੰਨੀ ਜੀ ਉਹਨਾਂ ਨੇ ਇੱਥੇ ਗੱਲ ਕੀਤੀ ਸੀ, ਵਾਮਨ ਜਿਹੜੇ ਗਏ ਸੀ ਉਹ ਵਕੋਕਤੀ ਜਿਹੜੀ ਹੈਗੀ ਸੀ ਉਹਨੂੰ ਅਲੰਕਾਰ ਦੀ ਸ਼੍ਰੇਣੀ ਦੇ ਵਿੱਚ ਰੱਖਦੇ ਸੀ, ਕਿਹੜੇ ਅਰਥ ਅਲੰਕਾਰ ਦੀ, ਇਸ ਕਰਕੇ ਉਸ ਨੂੰ ਕਾਵਿ ਦੀ ਆਤਮਾ ਸਵੀਕਾਰ ਉਹਨਾਂ ਨੇ ਕਦੀ ਨਹੀਂ ਕੀਤਾ ਸੀ। ਤੇ ਇਸ ਤੋਂ ਇਲਾਵਾ ਲਕਸ਼ਣਾਂ ਦੇ ਬਾਰੇ ਵੀ ਉਹਨਾਂ ਨੇ ਕਿਹਾ ਹੈਗਾ ਵਾ ਕਿ ਇਹ ਲਕਸ਼ਣਾਂ ਦੇ ਕਈ ਭੇਦਾਂ ਦੇ ਵਿੱਚੋਂ ਇੱਕ ਆ ਜਾਂਦੇ ਗਏ, ਤੇ ਇਸ ਦੇ ਵਿੱਚ ਸਮਾਨਤਾ ਆਧਾਰਿਕ ਮੰਨਿਆ ਗਿਆ, ਪਰ ਇਹ ਨਹੀਂ ਪਤਾ ਸਮਾਨਤਾ ਕਿਹੜੀ ਸੀ, ਬਟ ਉਹਨਾਂ ਦੀ ਇਹ ਗੱਲ ਜ਼ਿਆਦਾ ਫੇਮਸ ਨਹੀਂ ਹੋ ਸਕੀ। ਠੀਕ ਹੈ, ਅੱਗੇ ਆਏਗਾ ਸਾਡੇ ਕੋਲ ਆਚਾਰੀਆ ਆਨੰਦ ਵਰਧਨ ਨੇ ਆਪਣੇ ਗ੍ਰੰਥ ਧਵੰਨੇ ਲੋਕ ਵਿੱਚ ਵਕੋਕਤੀ ਦੀ ਸਥਿਤੀ ਸਵੀਕਾਰ ਤਾਂ ਕੀਤੀ ਹੈ, ਪਰੰਤੂ ਉਸ ਇਸ ਨੂੰ ਹੋਰ ਅਲੰਕਾਰ ਵਾਦੀਆਂ ਵਾਂਗ ਇੱਕ ਵਿਸ਼ੇਸ਼ ਅਲੰਕਾਰ ਹੀ ਉਹਨਾਂ ਨੇ ਮੰਨਿਆ ਹੈ। ਸੋ ਇਹਨਾਂ ਨੇ ਵੀ ਕੀ ਕੀਤਾ ਹੈਗਾ ਵਾ ਇੱਕ ਅਲੰਕਾਰ ਦੇ ਤੌਰ ਤੇ ਹੀ ਇਸ ਨੂੰ ਮੰਨਿਆ ਸੀ। ਰੁਦਰਟ ਨੇ ਵੀ ਵਕੋਕਤੀ ਨੂੰ ਇੱਕ ਸ਼ਬਦ ਅਲੰਕਾਰ ਹੀ ਮੰਨਿਆ ਸੀ, ਉਹਨਾਂ ਨੇ ਇਸ ਦੇ ਅੱਗੇ ਦੋ ਭੇਦ ਕੀਤੇ ਸੀ। ਪਹਿਲਾ ਭੇਦ ਹੈਗਾ ਸੀ ਕਾਕੂ ਵਕੋਕਤੀ, ਜਿਸ ਵਿੱਚ ਬੋਲਾਂ ਦੇ ਉਤਾਰ ਚੜਾਅ ਨਾਲ ਗੱਲਬਾਤ ਵਿੱਚ ਵਿਅੰਗ ਜਾਂ ਚਮਤਕਾਰ ਪੈਦਾ ਕੀਤਾ ਜਾਂਦਾ ਹੈ। ਦੂਜਾ ਆਉਂਦਾ ਹੈਗਾ ਇਸ ਵਿੱਚ ਸ਼ਲੇਸ਼ ਵਕੋਕਤੀ, ਜਿਸ ਵਿੱਚ ਇੱਕ ਸ਼ਬਦ ਦੇ ਕਈ ਅਰਥ ਕੱਢ ਕੇ ਉਸ ਵਿੱਚ ਚਮਤਕਾਰ ਪੈਦਾ ਕੀਤਾ ਜਾ ਸਕਦਾ ਹੈ। ਬਾਕੀ ਜਿਹੜੇ ਅਲੰਕ ਹੈਗੇ ਸੀ ਜਿਹੜੇ ਆਚਾਰੀਆ ਉਹਨਾਂ ਨੇ ਇਸ ਨੂੰ ਇੱਕ ਅਲੰਕਾਰ ਦੇ ਤੌਰ ਤੇ ਹੀ ਸਵੀਕਾਰ ਕੀਤਾ ਸੀ। ਠੀਕ ਹੈ, ਤੇ ਰੁਦਰਟ ਨੇ ਵੀ ਇਹਨਾਂ ਨੂੰ ਉਸੇ ਤਰੀਕੇ ਦੇ ਨਾਲ ਯੂਜ਼ ਕੀਤਾ ਸੀ, ਉਹਨਾਂ ਨੇ ਇਸ ਨੂੰ ਸ਼ਬਦ ਅਲੰਕਾਰ ਮੰਨਿਆ ਸੀ, ਤੇ ਨਾਲ ਦੇ ਨਾਲ ਉਹਨਾਂ ਨੇ ਇਸ ਦੇ ਦੋ ਭੇਦ ਕੀਤੇ ਸੀ। ਪਹਿਲਾ ਆ ਗਿਆ ਕਾਕੂ, ਜਿਸ ਦੇ ਵਿੱਚ ਕੀ ਆਉਂਦਾ ਹੈਗਾ ਵਾ ਵਿਅੰਗ ਜਾਂ ਚਮਤਕਾਰ ਪੈਦਾ ਹੋਣਾ, ਜਿਸ ਦੇ ਵਿੱਚ ਗੱਲ ਨੂੰ ਵਧਾ ਚੜਾ ਕੇ ਕਹਿਣਾ। ਸੈਕਿੰਡ ਆਇਦਾ ਇਸ ਦੇ ਵਿੱਚ ਸ਼ਲੇਸ਼ ਵਕੋਕਤੀ, ਜਿਸ ਵਿੱਚ ਇੱਕ ਸ਼ਬਦ ਦੇ ਕਈ ਅਰਥ ਜਿਹੜੇ ਨਿਕਲੇ ਤੇ ਉਸ ਨਾਲ ਚਮਤਕਾਰ ਪੈਦਾ ਹੁੰਦਾ ਹੈ। ਅੱਗੇ ਦੇਖੋ ਨੈਕਸਟ ਇਹ ਵਾਲਾ ਕੁੰਤਕ ਜਿਹੜੇ ਹੈਗੇ ਸੀ ਉਹਨਾਂ ਦੇ ਪਰਵਰਤੀ ਆਚਾਰੀਆ ਮੁਮਟ ਰੁਦਕ ਤੇ ਵਿਸ਼ਵਨਾਥ, ਇਹਨਾਂ ਨੇ ਵੀ ਇਹਨਾਂ ਨੂੰ ਅਲੰਕਾਰ ਹੀ ਮੰਨਿਆ ਸੀ, ਕਿਉਂਕਿ ਕੁੰਤਕ ਦੇ ਥਾਪੇ ਸਿਧਾਂਤ ਨੂੰ ਇਹ ਮੰਨਣ ਤੋਂ ਇਨਕਾਰ ਇਹਨਾਂ ਨੇ ਕਰ ਦਿੱਤਾ ਸੀ। ਤੇ ਵਕੋਕਤੀ ਕਾਵਿ ਜੀਵਤਮ ਅਰਥਾਤ ਵਕੋਕਤੀ ਜਿਹੜੀ ਹੈਗੀ ਹੈ ਕਹਿੰਦੇ ਕਾਵਿ ਦੀ ਕੀ ਆਇੰਦੀ ਕੀ ਹੈ ਜਿੰਦ ਜਾਨ ਮੰਨੀ ਜਾਂਦੀ ਹੈ। ਇਸ ਤੋਂ ਪਹਿਲਾਂ ਤੇ ਮਗਰੋਂ ਆਉਣ ਵਾਲੇ ਅਚਾਰੀਆਂ ਨੇ ਵਕਾਵ ਦੀ ਵਕੋਕਤੀ ਦੀ ਸਥਿਤੀ ਨੂੰ ਇੱਕ ਦੂਜੇ ਰੂਪ ਦੇ ਵਿੱਚ ਸਵੀਕਾਰ ਜ਼ਰੂਰ ਕਿਹੜੇ ਕੀਤਾ ਹੋਇਆ ਹੈ, ਮਤਲਬ ਚਾਹੇ ਇਹਨਾਂ ਨੇ ਇਸ ਦੇ ਬਾਰੇ ਗੱਲ ਕੀਤੀ ਹੈ ਪਰ ਤਾਂ ਵੀ ਇਹਨਾਂ ਨੇ ਇਸ ਨੂੰ ਇੱਕ ਯੂਜ਼ ਦੇ ਤੌਰ ਤੇ ਜ਼ਰੂਰ ਇੱਕ ਵਰਤੋਂ ਦੇ ਤੌਰ ਤੇ ਲਿਆ ਹੈ। ਅੱਗੇ ਮੇਨ ਆਇੰਦਾ ਹੈਗਾ ਵਾ ਸਾਡੇ ਕੋਲ ਵਕੋਕਤੀ ਦੇ ਭੇਦ ਕਿੰਨੇ ਤੇ ਕਿਸਮਾਂ ਕਿੰਨੀਆਂ ਹੁੰਦੀਆਂ ਨੇ। ਕੁੰਤਕ ਜਿਹੜੇ ਹੈਗੇ ਸੀ ਉਹਨਾਂ ਵੱਲੋਂ ਦੱਸੇ ਲੱਛਣਾਂ ਦੇ ਆਧਾਰ ਤੇ ਉਹਨਾਂ ਨੇ ਇਸ ਦੇ ਭੇਦ ਦੱਸੇ ਨੇ। ਫਸਟ ਆਇਂਦਾ ਹੈ ਵਰਣ ਵਿਨਿਆਸ ਵੱਖਰਤਾ, ਪਦ ਪੁਰਵਾਦ ਵੱਖਰਤਾ, ਪਦ ਪਰਾਰਧ ਵੱਖਰਤਾ, ਵਾਕ ਵੱਖਰਤਾ, ਪ੍ਰਕਰਨ ਵੱਖਰਤਾ ਤੇ ਪ੍ਰਬੰਧ ਵੱਖਰਤਾ। ਪਹਿਲਾ ਆਇਂਦਾ ਸਾਡੇ ਕੋਲ ਵਰਣ ਵਿਨਿਆਸ ਵੱਖਰਤਾ, ਅਰਥਾਤ ਇਹਦੇ ਵਿੱਚ ਕੀ ਗਾ ਵਰਣਾ ਵਰਣ ਹੁੰਦੇ ਨੇ, ਠੀਕ ਹੈ ਵਰਣ ਆ ਗਿਆ, ਅਰਥਾਤ ਸ਼ਬਦਾਂ ਦੀ ਚੋਣ ਹੀ ਨਹੀਂ ਸਗੋਂ ਇਸ ਦੀ ਸੁੰਦਰ ਯੋਜਨਾ ਵੀ ਇਸ ਭੇਦ ਦੇ ਅੰਤਰਗਤ ਆਉਂਦੀ ਹੈ। ਸੁੰਦਰ ਸ਼ਬਦਾਂ ਦੀ ਸੁੰਦਰ ਨਿਯੋਜਨਾ ਜਾਂ ਵਿਵਸਥਾ ਨੂੰ ਕਾਵਿ ਦੀ ਮੂਲ ਚੂਲ ਜਿਹੜਾ ਮਿੱਥਿਆ ਜਾਂਦਾ ਹੈ।
ਕਾਲਜ ਦੀ ਕਵਿਤਾ ਸੰਬੰਧੀ ਦਿੱਤੀ ਪਰਿਭਾਸ਼ਾ ਬਿਊਟੀਫੁਲ ਵਰਡਸ ਇਨ ਬਿਊਟੀਫੁਲ ਆਰਡਰ ਦੇ ਨਾਲ ਮੇਲ ਖਾਂਦੀ ਹੈ। ਮਤਲਬ ਜਿਹੜੇ ਸ਼ਬਦ ਹੁੰਦੇ ਨੇ ਸਿਰਫ ਉਹਨਾਂ ਦੀ ਚੋਣ ਤੇ ਨਹੀਂ, ਉਹਨਾਂ ਨੂੰ ਇੱਕ ਲੜੀ ਦੇ ਵਿੱਚ ਰੱਖਣਾ ਵੀ, ਉਹਨਾਂ ਦੀ ਇੱਕ ਯੋਜਨਾ ਕਿਸ ਤਰੀਕੇ ਨਾਲ ਕਿਹੜਾ ਸ਼ਬਦ ਕਿੱਥੇ ਹੋਣਾ ਚਾਹੀਦਾ ਹੈ, ਇਹ ਵਰਣ ਵਿਨਿਆਸ ਵਕਰਤਾ ਆਇੰਦਾ ਹੈ। ਤੇ ਇਸ ਨੂੰ ਉਤਮੋਤਵ ਸ਼ਬਦਾਂ ਦੀ ਯੋਜਨਾ ਵੀ ਕਿਹਾ ਜਾਂਦਾ ਹੈ, ਮਤਲਬ ਉੱਤਮ ਸ਼ਬਦਾਂ ਦੀ ਚੋਣ। ਉਸਨੇ ਲਿਖਣ ਦੀਆਂ ਤਿੰਨ ਸ਼ੈਲੀਆਂ ਜਿਹੜੀਆਂ ਹੈਗੀਆਂ ਸੀ, ਉਪ ਨਾਗਰਿਕ, ਪੁਰਸ਼ਾਂ ਤੇ ਕੋਮਲ ਨੂੰ ਵੀ ਇਸੇ ਵਰਣ ਦੇ ਅਧੀਨ ਜਿਹੜਾ ਹੈਗਾ ਸੀ ਰੱਖਿਆ ਸੀ। ਇਸ ਨੂੰ ਕ੍ਰਮਵਾਰ ਮਧੁਰ, ਓਜ ਤੇ ਪ੍ਰਸਾਦ ਗੁਣ ਵੀ ਕਿਹਾ ਜਾ ਸਕਦਾ ਹੈ। ਮਤਲਬ ਇਹ ਵਾਲੇ ਉਪ ਨਾਗਰਿਕ, ਪੁਰਸ਼ ਤੇ ਕੋਮਲ, ਮਧੁਰ, ਓਜ ਤੇ ਪ੍ਰਸਾਦ ਗੁਣ ਜਿਹੜੇ ਨੇ ਵਰਣ ਵਿਨਿਆਸ ਵਕਰਤਾ ਦੇ ਵਿੱਚ ਆ ਜਾਂਦੇ ਹਨ। ਸੋ ਵਰਣ ਵਿਨਿਆਸ ਵਕਰਤਾ ਸਿੰਪਲ ਹੈਗਾ ਹੈ ਕਿ ਇਸ ਦੇ ਵਿੱਚ ਵਰਣ ਮਤਲਬ ਸ਼ਬਦ ਹੋ ਗਏ, ਠੀਕ ਹੈ, ਯਾਨੀ ਕਿ ਸ਼ਬਦਾਂ ਦੀ ਚੋਣ ਹੀ ਨਹੀਂ, ਉਹਨਾਂ ਨੂੰ ਜਿਸ ਯੋਜਨਾ ਦੇ ਅਧੀਨ ਰੱਖਿਆ ਜਾਂਦਾ ਹੈਗਾ ਹੈ ਉਹ ਵੀ ਇਸ ਦੇ ਵਿੱਚ ਕਾਫੀ ਇੰਪੋਰਟੈਂਟ ਹੁੰਦਾ, ਤੇ ਉਹ ਇਸ ਦੇ ਵਿੱਚ ਆ ਜਾਂਦਾ ਵਰਣ ਵਿਨਿਆਸ ਵਕਰਤਾ ਦੇ ਵਿੱਚ, ਯਾਨੀ ਕਿ ਸ਼ਬਦਾਂ ਦੀ ਉੱਤਮ ਚੋਣ। ਤਿੰਨ ਗੁਣ ਇਸ ਦੇ ਵਿੱਚ ਮਧੁਰ, ਓਸ ਤੇ ਪ੍ਰਸਾਦ ਇਸ ਦੇ ਵਿੱਚ ਆ ਜਾਂਦੇ ਹਨ। ਸੈਕਿੰਡ ਸਾਈਡ ਕੋ ਆ ਜਾਂਦਾ ਗਵਾ ਪਦ ਪੂਰਵਾਧ ਵਕਰਤਾ, ਯਾਨੀ ਕਿ ਹਰ ਪਦ ਦੇ ਦੋ ਭਾਗ ਹੁੰਦੇ ਨੇ। ਪਹਿਲਾ ਆ ਗਿਆ ਪਦ ਪੂਰਵ ਯਾਨੀ ਕਿ ਅੱਧ, ਤੇ ਦੂਜਾ ਆ ਜਾਂਦਾ ਵਾ ਪਰ ਅੱਧ, ਠੀਕ ਹੈ, ਯਾਨੀ ਕਿ ਇੱਕ ਪਹਿਲਾ ਆ ਗਿਆ ਇੱਕ ਪਿਛਲਾ ਆ ਗਿਆ, ਦੋ ਇਹਨਾਂ ਦੇ ਅੱਧ ਹੁੰਦੇ ਨੇ। ਇਹਨਾਂ ਪਦਾਂ ਵਿੱਚੋਂ ਪਦਾਂ ਦੇ ਪਹਿਲੇ ਅੱਧ ਵਿਚਲੇ ਕਾਵਿ ਚਮਤਕਾਰ ਨੂੰ ਇਸ ਲੇਖ ਹੇਠ ਦੱਸਿਆ ਗਿਆ ਹੈ। ਪੂਰਵ ਆਰਧ ਮਤਲਬ ਇੱਥੇ ਦੱਸਿਆ ਵਾ ਪੂਰਵ ਅੱਧ, ਪੂਰਵ ਅੱਧ ਦੱਸਿਆ ਗਿਆ ਵਾ, ਠੀਕ ਹੈ, ਮਤਲਬ ਪਹਿਲਾ। ਤੇ ਇਹਦੇ ਵਿੱਚ ਪਹਿਲੇ ਅੱਧ ਬਾਰੇ ਦੱਸਿਆ ਗਿਆ ਹੈਗਾ ਕਿ ਕਾਵਿ ਚਮਤਕਾਰ ਨੂੰ ਇਸ ਲੇਖ ਦਸ ਵਿੱਚ ਰੱਖਿਆ ਗਿਆ ਹੈਗਾ। ਇਸ ਦੇ ਅੱਗੋਂ ਹੋਰ ਵੀ ਸਾਡੇ ਕੋਲ ਭੇਦ ਆ ਜਾਂਦੇ ਨੇ, ਜਿਵੇਂ ਰੂੜੀ ਵਚਿੱਤਰ ਵਕਰਤਾ ਤੇ ਪਰਿਆਇ ਵਕਰਤਾ, ਉਪਚਾਰ ਵਕਰਤਾ, ਵਿਸ਼ੇਸ਼ਣ ਵਕਰਤਾ, ਸਵਿਤਰੀ ਵਕਰਤਾ, ਅਵਿਤਰੀ, ਲਿੰਗ ਤੇ ਕ੍ਰਿਆ। ਇਹ ਜਸਟ ਉਸ ਤਰੀਕੇ ਦੇ ਨਾਲ ਹੀ ਤੁਸੀਂ ਲਰਨ ਕਰ ਲਓ। ਇਹ ਵਾਲੀ ਚੀਜ਼ਾਂ ਕਾਫੀ ਇੰਪੋਰਟੈਂਟ ਹੈ, ਇਹ ਮੈਂ ਆਲਰੇਡੀ ਤੁਹਾਨੂੰ 3 ਸਾਲ ਪਹਿਲਾਂ ਦੀਆਂ ਕਰਵਾਈਆਂ ਹੋਈਆਂ, ਤੁਸੀਂ ਉਹ ਦੇਖੋ, ਮੈਂ ਉਦੋਂ ਦੀਆਂ ਕਰਵਾਈਆਂ ਤੇ ਹੁਣ ਜਾ ਕੇ ਇਹ ਚੀਜ਼ਾਂ ਡਿਟੇਲਸ ਵਾਈਜ਼ ਆ ਰਹੀਆਂ ਨੇ, ਜਦਕਿ ਮੈਂ ਆਲਰੇਡੀ ਇਹ ਚੀਜ਼ਾਂ ਕਰਵਾਈਆਂ ਹੋਈਆਂ, ਤੁਹਾਨੂੰ ਹਿੰਟ ਆਲਰੇਡੀ ਦਿੱਤੇ ਹੋਏ ਸੀ ਪਹਿਲਾਂ। ਹੁਣ ਅਸੀਂ ਇਹ ਚੀਜ਼ਾਂ ਗਿਆ ਕਿ ਪੂਰਾ ਹੁਣ ਇਹ ਆਇਆ ਹੋਇਆ PDF, ਤਾਂ ਮੈਂ ਤੁਹਾਨੂੰ ਇਸ ਵਿੱਚੋਂ ਪੜ੍ਹਾ ਰਹੀ ਹਾਂ। ਸੋ ਪੂਰਵ ਅਰਧ ਮਤਲਬ ਪਦ ਪੂਰਵਾਰਧ ਆ ਗਿਆ, ਪੂਰਵ ਅਰਧ, ਪੂਰਵਾਰਧ ਦਾ ਮਤਲਬ ਸਮਝ ਲਓ ਨਾ, ਪੂਰਵ ਅਰਧ, ਠੀਕ ਹੈ। ਇਸ ਦੇ ਅੱਗੋਂ ਯਾਨੀ ਕਿ ਪਹਿਲੇ ਅੱਧ ਦੇ ਵਿੱਚ ਚਮਤਕਾਰ ਜਿਹੜਾ ਹੁੰਦਾ ਹੈ, ਇਹਦੇ ਵਿੱਚ ਮੈਂ ਨਾ ਐਗਜ਼ਾਮਪਲਾਂ ਵੀ ਦੱਸੀਆਂ ਹੋਈਆਂ ਸੀ ਜਿਹੜੇ ਮੈਂ ਕਰਵਾਏ ਸੀ, ਇਹਦੇ ਵਿੱਚ ਨਹੀਂ ਦੱਸੀਆਂ ਹੋਈਆਂ, ਪਰ ਚਲੋ ਕੋਈ ਨਹੀਂ। ਇਹ ਹੁਣ ਦੱਸੋ ਇਹਦੇ ਅੱਗੋਂ ਨਾ ਜਿਹੜੇ ਭੇਦ ਹੈਗੇ ਨੇ ਇਹ ਵੀ ਤੁਸੀਂ ਲਿਖ ਲੈਣਾ। ਅੱਗੇ ਆ ਜਾਂਦਾ ਪਦ ਪਰਾਧ ਵਕਰਤਾ, ਯਾਨੀ ਕਿ ਪਦ ਦੇ ਦੂਜੇ ਭਾਗ ਵਿੱਚ ਉਤਪੰਨ ਵਕਰਤਾ ਨੂੰ ਪਦ ਪਰਾਧ ਵਕਰਤਾ ਕਹਿੰਦਾ ਹੈ। ਜਦੋਂ ਚਮਤਕਾਰ ਸ਼ਬਦ ਦੇ ਪਹਿਲੇ ਅੱਧ ਦੇ ਵਿੱਚ ਹੋਵੇ ਉਹ ਪਦ ਪੂਰਵਾਧ, ਜਦੋਂ ਚਮਤਕਾਰ ਪਿਛਲੇ ਅੱਧ ਦੇ ਵਿੱਚ ਹੋਏ ਤਾਂ ਪਦ ਪੂਰਵਾਧ ਹੋ ਜਾਂਦਾ। ਹੁਣ ਕੁੰਤਕ ਅਨੁਸਾਰ ਇਸ ਦੇ ਵਿੱਚ 6 ਭੇਦ ਆ ਜਾਂਦੇ ਹੈਗੇ ਨੇ। ਇਹ ਸਾਰੇ ਭੇਦ ਵਿਆਕਰਨ ਦੇ ਇੱਕ ਜਾਂ ਦੂਜੇ ਉਪਕਰਨ ਨਾਲ ਸੰਬੰਧੀ ਹਨ, ਜਿਵੇਂ ਪੁਰਸ਼ ਵਕਰਤਾ, ਪ੍ਰਤਿਅ ਵਕਰਤਾ ਆਦਿ। ਇਸਦੇ ਵੀ ਉਹਨੇ 6 ਭੇਦ ਦੱਸੇ ਸੀ, ਅੱਗੇ ਉਹਨਾਂ ਨੇ ਪੂਰੇ ਨਹੀਂ ਦੱਸੇ ਹੈਗੇ, ਠੀਕ ਹੈ। ਨੈਕਸਟ ਆ ਜਾਂਦਾ ਕਿ ਸਾਡੇ ਕੋਲ ਵਾਕ ਵਕਰਤਾ ਕੀ ਆਉਂਦੇ ਆ, ਅਲੰਕਾਰ ਜਿਹੜੇ ਹੈਗੇ ਨੇ ਵਾਕ ਵਕਰਤਾ ਅਧੀਨ ਆਉਂਦੇ ਨੇ। ਜਿੰਨੇ ਵੀ ਅਲੰਕਾਰਾਂ ਦੀ ਕਲਪਨਾ ਕੀਤੀ ਜਾਂਦੀ ਹੈ ਉਹ ਵਾਕ ਵਕਰਤਾ ਦੀ ਸੁੰਦਰ ਉਦਾਹਰਣ ਬਣਦੇ ਨੇ। ਵਾਕ ਵਕਰਤਾ ਮਤਲਬ ਇੱਕ ਵਾਕ ਦੇ ਵਿੱਚ ਅਲੰਕਾਰ ਜਿਹੜੇ ਹੈਗੇ ਨੇ ਉਸੇ ਵਿੱਚ ਆਉਂਦੇ ਨੇ, ਤੇ ਉਹਨਾਂ ਦੇ ਵਿੱਚ ਹੀ ਇਸਦੀ ਕਲਪਨਾ ਕੀਤੀ ਗਈ ਹੈਗੀ ਆ, ਤੇ ਉਹ ਵਾਕ ਨੂੰ ਆ ਕੇ ਸੁੰਦਰ ਬਣਾਉਂਦੇ ਨੇ। ਪ੍ਰਕਰਨ ਵਕਰਤਾ ਕਿਸੇ ਥਾਂ ਦੇ ਪ੍ਰਸੰਗ ਵਿੱਚ ਕੋਈ ਤਬਦੀਲੀ ਕਰਕੇ, ਕਲਪਨਾ ਦਾ ਪ੍ਰਯੋਗ ਕਰਕੇ ਕਵੀ ਕੋਈ ਮੌਲਿਕ ਉਦਭਾਵਨਾ ਜਿਹੜੀ ਕਰਦਾ ਹੈ ਤਾਂ ਇੱਕ ਅਨੂਠਾ ਸੰਵਾਦ ਆਉਂਦਾ ਹੈ। ਇਸ ਨੂੰ ਪ੍ਰਕਰਨ ਵਕਰਤਾ ਦਾ ਨਾਮ ਜਿਹੜਾ ਹੈਗਾ ਹੈ ਉਹ ਦਿੱਤਾ ਜਾਂਦਾ ਹੈ। ਪ੍ਰਭਾਵਸ਼ਾਲੀ ਜਿਹੜੀ ਕਵੀ ਹੁੰਦਾ ਹੈ ਉਹ ਪਹਿਲਾਂ ਤੋਂ ਚੱਲੀ ਆ ਰਹੀ ਪਰੰਪਰਾਗਤ ਵਾਰਤਾ ਵਿੱਚ ਆਪਣੀ ਕਲਪਨਾ ਦੇ ਸਹਾਰੇ ਬਹੁਤ ਵਧੀਆ ਪ੍ਰਸੰਗ ਜੋੜ ਦਿੰਦੇ ਨੇ, ਤਾਂ ਉੱਥੇ ਪ੍ਰਕਰਨ ਵਕਰਤਾ ਆ ਸ਼ਾਮਿਲ ਹੁੰਦੀ ਹੈ। ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਪਹਿਲਾਂ ਹੀ ਕੋਈ ਚੀਜ਼, ਜਿਵੇਂ ਉਹਨਾਂ ਨੇ ਕਹਿਣਾ ਕਿ ਪਹਿਲਾਂ ਤੋਂ ਚੱਲੀ ਆ ਰਹੀ ਪਰੰਪਰਾਗਤ ਵਾਰਤਾ ਵਿੱਚ ਆਪਣੀ ਕਲਪਨਾ ਐਡ ਕਰਨਾ, ਉਹ ਆ ਜਾਂਦੀ ਪ੍ਰਕਰਨ ਵਕਰਤਾ, ਕਿ ਜੋ ਪਹਿਲਾਂ ਤਾਂ ਚੀਜ਼ ਚੱਲੀ ਆ ਰਹੀ ਹੈਗੀ ਆ ਉਸਦੇ ਵਿੱਚ ਆਪਣਾ ਕੁਛ ਐਡ ਕਰਨਾ,
ਜੀ ਮੈਂ ਪਾਤਰ ਵਗੈਰਾ ਪਿਛਲੇ ਹੋਣ, ਸਟੋਰੀ ਪਿਛਲੇ ਹੋਣ, ਉਹਨਾਂ ਦੇ ਵਿੱਚ ਆਪਣੇ ਤਰੀਕੇ ਦੇ ਨਾਲ ਸਟੋਰੀ ਐਡ ਕਰਕੇ ਨਿਊ ਨਾਮ ਉਸੇ ਤਰੀਕੇ ਦੇ ਨਾਲ ਰੱਖੇ ਜਾਣ, ਤਾਂ ਇਹ ਆ ਜਾਂਦਾ ਗਵਾ ਪ੍ਰਕਰਨ ਵਕਰਨ। ਪ੍ਰਬੰਧ ਵਕਰਤਾ ਆ ਜਾਂਦਾ ਗਵਾ, ਇਸ ਵਿੱਚ ਰਚਨਾ ਦੇ ਕਿਸੇ ਇੱਕ ਅੰਗ ਜਾਂ ਉਪਾਂਗ ਬਾਰੇ ਹੀ ਧਿਆਨ ਨਹੀਂ ਰੱਖਿਆ ਜਾਂਦਾ, ਸਗੋਂ ਰਚਨਾ ਨੂੰ ਸਮੁੱਚੇ ਰੂਪ ਵਿੱਚ ਵਿਲੱਖਣ ਰੱਖਿਆ ਜਾਂਦਾ ਹੈ। ਆਧੁਨਿਕ ਸਮੀਖਿਆ ਪੱਧਤੀ ਦੀ ਸੰਰਚਨਾਵਾਦੀ ਥਿਊਰੀ ਇਸ ਸਿਧਾਂਤ ਉੱਤੇ ਨਿਰਭਰ ਜਾਪਦੀ ਹੈ, ਤੇ ਜਾਂ ਇਉਂ ਕਿਹਾ ਜਾ ਸਕਦਾ ਹੈ ਕਿ ਦੋਹਾਂ ਵਿੱਚ ਸਮਾਨਤਾ ਰਚਨਾ ਵਿਧੀ ਜਾਂ ਰਚਨਾ ਸਮੱਗਰੀ ਤੱਕ ਹੀ ਸੀਮਤ ਨਹੀਂ, ਸਗੋਂ ਰਚਨਾ ਦੇ ਸਮੁੱਚੇ ਰੂਪ ਆਕਾਰ ਉੱਤੇ ਵੀ ਹੁੰਦਾ ਹੈ। ਮਤਲਬ ਜਦੋਂ ਇਸ ਦੇ ਵਿੱਚ ਕੋਈ ਵਿਲੱਖਣ ਚੀਜ਼ ਜਾਂ ਵੱਖਰੀ ਚੀਜ਼ ਇਸ ਦੇ ਵਿੱਚ ਐਡ ਕੀਤੀ ਜਾਂਦੀ ਹੈ, ਕਿਉਂਕਿ ਅਸੀਂ ਵਕੋਕਤੀ ਪੜ੍ਹਦੇ ਪਏ ਨਾ, ਤਾਂ ਉਸ ਦੇ ਵਿੱਚ ਕੀ ਹੁੰਦਾ ਹੈ ਕਿ ਗੱਲ ਨੂੰ ਵਧੀਆ ਤਰੀਕੇ ਨਾਲ ਵਿਲੱਖਣ ਵਧਾ ਚੜਾ ਕੇ ਇਸ ਤਰੀਕੇ ਦੇ ਨਾਲ ਕਿਹਾ ਜਾਂਦਾ ਹੈ। ਜਦੋਂ ਇਹ ਸਾਰਾ ਚਮਤਕਾਰ ਰਚਨਾ ਦੇ ਪੂਰੇ ਪ੍ਰਬੰਧ ਦੇ ਉੱਤੇ ਹੋਵੇ, ਤਾਂ ਉਹ ਆਇੰਦਾ ਸਾਡੇ ਕੋਲ ਪ੍ਰਬੰਧ ਵਕਤਾ। ਇਸ ਦੇ ਵਿੱਚ ਰੂਪ ਆਕਾਰ ਹਰ ਇੱਕ ਚੀਜ਼ ਵਿਸ਼ਾ ਵਸਤੂ ਸ਼ੈਲੀ ਸਭ ਕੁਝ ਆਇੰਦਾ ਗਿਆ, ਤਾਂ ਹੀ ਇਹ ਸੰਰਚਨਾਵਾਦੀ ਥਿਊਰੀ ਦੇ ਨਾਲ ਕੀ ਗਈ ਹੈ ਮੇਲ ਖਾ ਰਹੀ ਹੈਗੀ ਹੈ। ਇਸ ਬਾਰੇ ਵੀ ਕੁੰਤਲ ਨੇ ਬਹੁਤ ਵਿਸਤਾਰ ਸਹਿਤ ਚਰਚਾ ਕੀਤੀ ਹੈ। ਇਸ ਦੇ ਵਿਸਤਾਰ ਵਿੱਚ ਨਾ ਜਾ ਕੇ ਕਹਿੰਦੇ ਇਹ ਗੱਲ ਕਹਿਣਾ ਚਾਹੁੰਦੇ ਕਿ ਹਰ ਕਲਾਕਾਰ ਆਪਣੇ ਕਾਵਿ ਕੌਸ਼ਲ ਸਦਕਾ ਆਪਣੀ ਰਚਨਾ ਵਿੱਚ ਮੂਲ ਰਸ ਨੂੰ ਬਦਲ ਕੇ ਜਾਂ ਕਿਸੇ ਘਟਨਾ ਉੱਤੇ ਬਲ ਘਟਾ ਵਧਾ ਕੇ ਕੋਈ ਸੁੰਦਰ ਸੋਧ ਦੇ ਕੇ ਰਚਨਾ ਨੂੰ ਨਿਪੁੰਨਤਾ ਜਿਹੜੀ ਦੇ ਸਕਦਾ ਹੈ, ਤੇ ਇਹ ਕੀ ਹੈਗਾ ਵਾ ਪ੍ਰਬੰਧ ਵਕਤਾ ਹੈ ਕਿ ਹਰ ਇੱਕ ਚੀਜ਼ ਇਸ ਦੇ ਵਿੱਚ ਆਉਂਦੀ ਹੈ। ਉਹ ਵੱਖਰੀ ਗੱਲ ਹੈ ਕਿ ਇਹ ਜਿਹੜਾ ਰਚਨਾਕਾਰ ਹੈਗਾ ਉਸ ਦੀ ਸੋਚ ਹੈ ਕਿਸ ਦੇ ਉੱਤੇ ਜ਼ਿਆਦਾ ਜ਼ੋਰ ਦੇਣਾ, ਕਿਸ ਦੇ ਉੱਤੇ ਘੱਟ, ਕਿਸ ਦੇ ਵਿੱਚ ਚੇਂਜ ਕਰਨੇ ਨੇ, ਕਿਸ ਦੇ ਵਿੱਚ ਨਹੀਂ, ਕਿਹਨੂੰ ਜ਼ਿਆਦਾ ਵਿਖਾਉਣਾ ਹੈ, ਕਿਸ ਨੂੰ ਜ਼ਿਆਦਾ ਨਹੀਂ। ਸੋ ਇੰਝ ਦੇਖਦੇ ਹਾਂ ਕਿ ਕੁੰਤਕ ਨੇ ਚਮਤਕਾਰ ਜਿਹੜੇ ਗਿਨੇ ਉਹਨਾਂ ਨੂੰ ਕਾਵਿ ਦੀ ਆਤਮਾ ਮੰਨਿਆ ਹੈ, ਤੇ ਰਚਨਾ ਦੇ ਛੋਟੇ ਤੋਂ ਛੋਟੇ ਅੰਗ ਅਰਥਾਤ ਵਰਣ ਤੋਂ ਲੈ ਕੇ ਪਦ, ਵਾਕ, ਪ੍ਰਕਰਨ ਆਦਿ ਸਾਰੇ ਕੁਝ ਆਏ। ਤੁਸੀਂ ਦੇਖੋ ਨਾ ਡਿਟੇਲਸ ਥੋੜਾ ਇਸ ਦੇ ਵਿੱਚ ਦੇਖੋ, ਇਹਦੇ ਵਿੱਚ ਕੀ ਦੱਸਿਆ ਹੈਗਾ ਵਾ, ਸਭ ਤੋਂ ਪਹਿਲਾਂ ਅਸੀਂ ਵਰਣ ਤੋਂ ਸ਼ੁਰੂ ਕਰਦਾ ਕੀਤਾ ਸੀ, ਫਿਰ ਇੱਕ ਸ਼ਬਦ ਦੇ ਵਿੱਚ ਆ ਗਏ, ਸ਼ਬਦ ਦਾ ਪਹਿਲਾਂ ਅਸੀਂ ਫਰੰਟ ਲਿਆ, ਫਿਰ ਸ਼ਬਦ ਦਾ ਬੈਕ ਵਾਲਾ ਹਿੱਸਾ ਲਿਆ, ਠੀਕ ਹੈ, ਫਿਰ ਅਸੀਂ ਪੂਰੇ ਦਾ ਪੂਰਾ ਵਾਕ ਲਿਆ, ਫਿਰ ਪ੍ਰਕਰਨ ਲਿਆ ਉਸਦਾ ਹਾਫ ਹੀ ਹਿੱਸਾ, ਫਿਰ ਪ੍ਰਬੰਧ ਲਿਆ ਉਸਦਾ ਪੂਰਾ ਹਿੱਸਾ। ਇਸ ਤਰੀਕੇ ਦੇ ਨਾਲ ਇਸਨੂੰ ਸਮਝੋ, ਇਹ ਫਿਰ ਸਮਝ ਆ ਜਾਣਾ ਹੈਗਾ ਵਾ। ਜਿਵੇਂ ਉਹਨਾਂ ਨੇ ਕਿਹਾ ਸੀ ਛੋਟੇ ਤੋਂ ਲੈ ਕੇ ਅਸੀਂ ਲਾਸਟ ਤੱਕ ਪਹੁੰਚੇ ਸੀ, ਤੇ ਹਰ ਇੱਕ ਨੂੰ ਇਸ ਦੇ ਵਿੱਚ ਸ਼ਾਮਿਲ ਕੀਤਾ ਸੀ। ਇਸ ਤੋਂ ਇਲਾਵਾ ਕੁੰਤਕ ਨੇ ਕਵੀ ਲਈ ਜਿਹੜੇ ਲੱਛਣ ਮੰਨੇ ਨੇ ਉਹਨਾਂ ਵਿੱਚ ਕਾਵਿ ਕੌਸ਼ਲ, ਉਕਤੀ ਵਿਚਿੱਤਰ, ਪ੍ਰਤਿਭਾ, ਸ਼ਬਦ ਸ਼ਕਤੀਆਂ ਦੀ ਜਾਣਕਾਰੀ, ਇਹ ਵੀ ਲਰਨ ਕਰਨਾ ਕੁੰਤਕ ਨੇ ਕਵੀ ਲਈ ਕਿਹੜੇ ਕਿਹੜੇ ਲੱਛਣ ਨਿਰਧਾਰਿਤ ਕੀਤੇ ਹੈਗੇ ਨੇ। ਤੇ ਇਸ ਤੋਂ ਇਲਾਵਾ ਵਿਲੱਖਣ ਕਲਪਨਾ, ਰਸ ਸਿੱਧੀ ਦੇ ਨਾਲ ਨਾਲ ਰਸਾਤਮਕ ਅਭਿਵਿਅਕਤੀ, ਸਧਾਰੀਕਰਨ ਦੇ ਨਾਲ ਨਾਲ ਅਰਥ ਸੰਚਾਰ ਆਦਿ ਦੀ ਅਨਿਵਾਰਤਾ, ਇਹ ਵੀ ਸਵੀਕਾਰ ਕਹਿੰਦੇ ਕਰਨੀ ਪਵੇਗੀ। ਬਾਕੀ ਇੰਨਾ ਠੀਕ ਹੈ ਜਿੰਨਾ ਟੌਪਿਕ ਹੋ ਗਿਆ। ਸਟਾਰਟਿੰਗ ਦੇ ਵਿੱਚ ਅਸੀਂ ਫਿਰ ਮੈਂ ਥੋੜਾ ਜਿਹਾ ਪੜ੍ਹਾ ਦਿੰਦੀ ਹਾਂ, ਇੱਕ ਧਿਆਨ ਮਾਰ ਲੈਂਦੇ ਹੈਗੇ ਹਾਂ। ਮੇਨ ਅਸੀਂ ਇਸ ਦੇ ਵਿੱਚ ਪੜ੍ਹਿਆ ਸੀ ਵਕੋਕਤੀ ਕੀ ਹੁੰਦੀ ਹੈ, ਕਿ ਸ਼ਬਦ ਨੂੰ ਵਧੀਆ ਤਰੀਕੇ ਨਾਲ ਜਿਹੜੇ ਜਦੋਂ ਚਮਤਕਾਰ ਪੈਦਾ ਕੀਤਾ ਜਾਂਦਾ ਕਿਸੇ ਰਚਨਾ ਦੇ ਵਿੱਚ, ਠੀਕ ਹੈ, ਜਾਂ ਤਾਂ ਉਸਨੂੰ ਗੱਲ ਨੂੰ ਵਧਾ ਚੜਾ ਕੇ ਵਿੰਗੇ ਟੇਡੇ ਤਰੀਕੇ ਦੇ ਨਾਲ, ਤੇ ਇਸ ਤੋਂ ਇਲਾਵਾ ਚਮਤਕਾਰ ਜਿਸ ਤਰੀਕੇ ਨਾਲ ਉਸਦੇ ਵਿੱਚ ਪੈਦਾ ਕੀਤਾ ਜਾਂਦਾ ਉਹ ਕੀ ਆ ਜੀ ਸਾਡੇ ਕੋਲ ਵਕੋਕਤੀ। ਇਸ ਤੋਂ ਇਲਾਵਾ ਵਕੋਕਤੀ ਦੇ ਵਿੱਚ ਹਰ ਇੱਕ ਨੇ ਆਪਣੇ ਆਪਣੇ ਤਰੀਕੇ ਨਾਲ ਦੱਸੇ ਨੇ, ਕਿਸੇ ਨੇ ਇਸ ਨੂੰ ਜਸਟ ਇੱਕ ਅਲੰਕਾਰ ਦੇ ਤੌਰ ਤੇ ਸਵੀਕਾਰ ਕੀਤਾ ਹੈਗਾ ਵਾ, ਜਿਵੇਂ ਸਭ ਤੋਂ ਪਹਿਲਾਂ ਵਕੋਕਤੀ ਤੇ ਅਤਿਸ਼ਯੋਕਤੀ ਨੂੰ ਮਿਲਾਇਆ ਸੀ ਭਾਵੇਂ ਨੇ, ਤੇ ਉਹਨਾਂ ਨੇ ਇਸ ਨੂੰ ਜਿਹੜੀ ਹੈਗੀ ਆ ਕਹਿੰਦੇ ਕਿ ਹਾਂ ਪਹਿਲੋਂ ਮੇਨ ਚੀਜ਼ ਜਿਹੜੀ ਹੈਗੀ ਸੀ ਉਸਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਕਾਵਿ ਦਾ ਉਹਨਾਂ ਨੇ ਇਸਨੂੰ ਇੱਕ ਜ਼ਰੂਰੀ ਅੰਗ ਮੰਨਿਆ ਹੈਗਾ ਸੀ, ਠੀਕ ਹੈ, ਆਪਣੇ ਜਿਹੜੇ ਕਾਵਿ ਅਲੰਕਾਰ ਦੇ ਵਿੱਚ ਉਹਨਾਂ ਨੇ ਇਸ ਦੇ ਬਾਰੇ ਦੱਸਿਆ ਸੀ। ਤੇ ਦੰਡੀ ਜਿਹੜੇ ਹੈਗੇ ਸੀ ਉਹਨਾਂ ਨੇ ਵੀ ਇਸ ਦੇ ਵਿੱਚ ਦੋ ਭਾਗ ਦਿੱਤੇ ਸੀ, ਸੁਭਾ ਵਕਤੀ ਤੇ ਵਕੋਕਤੀ। ਸੁਭਾ ਵਕਤੀ ਹੈਗੀ ਮਤਲਬ ਸਿੰਪਲ ਤਰੀਕੇ ਦੇ ਨਾਲ ਜਿਸ ਦੇ ਵਿੱਚ ਗੱਲ ਕੀਤੀ ਜਾਂਦੀ, ਵਕੋਕਤੀ ਮਤਲਬ ਜਿਸਦੇ ਵਿੱਚ ਵੱਖਰੇ ਤਰੀਕੇ ਨਾਲ ਗੱਲ ਕੀਤੀ ਜਾਵੇ। ਤੇ ਕਈ ਜਿਹੜੇ ਮੰਨਦੇ ਹੈਗੇ ਨੇ ਕਿ ਜਿਹਨਾਂ ਦੇ ਵਿੱਚ ਅਲੰਕਾਰ ਆਉਂਦੇ ਹੈਗੇ ਨੇ ਸਾਰੇ, ਉਹ ਕੀ ਆ ਜਾਂਦੀ ਸਾਡੇ ਕੋਲ ਵਿਲੱਖਣ ਤਰੀਕੇ ਨਾਲ ਕੀਤੀ ਹੋਈ ਗੱਲ। ਕਈ ਹੁਣ ਦੇਖੋ ਸਭ ਤੋਂ ਪਹਿਲਾਂ ਵਾਮਨ ਹੈਗੇ ਸੀ, ਉਹਨਾਂ ਨੇ ਇਸਨੂੰ ਖਾਸ ਅਲੰਕਾਰ ਦੇ ਤੌਰ ਤੇ ਸਵੀਕਾਰ ਕੀਤਾ, ਉਹਨਾਂ ਨੇ ਇਸਨੂੰ ਅਰਥ ਅਲੰਕਾਰ ਦੇ ਵਿੱਚ ਲਿਆ ਸੀ, ਤੇ ਕਾਵਿ ਦੀ ਆਤਮਾ ਪਰ ਉਹਨਾਂ ਨੇ ਕਦੀ ਵੀ ਇਸਨੂੰ ਸਵੀਕਾਰ ਜਿਹੜਾ ਹੈਗਾ ਸੀ ਨਹੀਂ ਕੀਤਾ। ਤੇ ਨਾਲ ਨਾਲ ਉਹਨਾਂ ਨੇ ਕਿਹਾ ਸੀ ਕਿ ਲਕਸ਼ਣਾਂ ਦੇ ਕਈ ਭੇਦਾਂ ਵਿੱਚ ਵਕੋਕਤੀ ਇਹ ਵੀ ਇੱਕ ਆ ਜਾਂਦੀ ਹੈ,
समानता इस दा आधार है, पर ए ने दसा समानता की सी, पर उन्हें दी ये गल ज्यादा नहीं चली। इस तो अलावा आनंद वर्धन सी, उन्होंने ध्वन्य लोग दे विच इस नु स्वीकार किया सी, पर उन्होंने भी इस नु जस्ट एक अलंकार दे तौर ते ही रखिया सी, ते उन्होंने इस नु भी काव्य दा जड़ा दर्जा नहीं दिता सी। थर्ड साल को आ गए सी रुद्रन, उन्होंने भी शब्द अलंकार इस नु मन्या सी। दो भेद उन्होंने दिता सी, काकू वकोक्ति जिसके विच उतार चढ़ाव जड़ की वक्रे तरीके दा जिस दे विच गल की जाती है। सैकेंड लाइन दा गल सी कि इको शब्द दे वक्रे वक्रे अर्थ दे नाल की गवर रचना दे विच एक चमत्कार पैदा किया जाता है। दो तरीके नाल उन्होंने वकोक्ति दसी सी कि किस तरीके नाल वकोक्ति यूज की जा सकती है। थर्ड साढ़े को बाकी इन्होंने विच यह दसिया गया सी कि बाकी जेड़े गए सी उन्होंने भी इस नु अलंकार के तौर पर ही स्वीकार किया सी, ते पर उन्होंने जिवें हर एक ने कहा सी कि काव्य दी आत्मा हैगी है, सारे ने अपने अपने तरीके नाल दसिया सी, सो एक दूजे दे इन्हां चीजां नु हर एक ने ठुकराया सी। बाकी जड़ी है असि इस पढ़े सी इस दे भेद या फिर किस्मा जिस दे विच वर्ण तो शुरू किया सी, जदों शब्दां दी चोण असी वधिया तरीके दे नाल कीते, उन्हां नूं एक लाइन एक लड़ी दे विच वधिया तरीके नाल रख्या जावे, एडजस्ट किया जावे, ओ की आ जांदा साडे कोल वर्ण विन्यास वक्रता, ते उस तरीके नाल जदों असी एक चमत्कार पैदा करदे हां। पद पूर्वाद वक्रता आंदा जिस दे विच एक जिहड़ा शब्द दा पहला अद दे विच चमत्कार पैदा होवे। बाकी इस दीआं अगो किस्मां वी दस्सियां सी। पद परार्ध आंदा शब्द दे पिछले भाग विच जदों चमत्कार पैदा होवे। इस दीआं वी 6 किस्मां जिहड़ियां दस्सियां होईआं सी। अगे देखो आंदा गवा वाक वक्रता, जदों एक वाक दे विच अलंकारां दे थ्रू चमत्कार पैदा हुंदा है। प्रकरण वक्रता आंदा गवा जिवें कहिंदे ने कि इस दे विच परंपरागत कोई चीज चली आती है, बट कवि कहता वा उस विच थोड़ी अपने तरीके ना एडजस्टमेंट करके उसनों वधिया जी बना दिंदा है। प्रबंध वक्रता आई इस समुची रचना दे विच हर एक तरीके ना जदों वधिया चमत्कार पैदा किया जाता है वा वकोक्ति यूज करके ये प्रबंध वक्रता के तौर पर आ जाता है। बाकी यह तुसी खुद ये वाला टॉप अंदर अगे पढ़ लेना। उस तो बाद नैक्सट टॉपिक जरा असं गल करांगे और चित्ते जरा अगो करांगे, ठीक है। बाकी तुसी वीडियो देखते रहो। थैंक यू।